ਜ਼ਿੰਦਗੀ ਦਾ ਜਿਹੜਾ ਸਫ਼ਰ ਆ ਉਹਦੇ ਵਿੱਚ ਕਈ ਪੜਾਅ ਆਉਂਦੇ ਆ, ਸਾਡੀ ਆਪਣੀਆਂ ਖੁਆਇਸ਼ਾਂ ਹੁੰਦੀਆਂ, ਲੇਕਿਨ ਜਿੱਦਾਂ ਸਿੱਖ ਬਾਈਕਰਸ ਜਿਹੜੇ ਸਾਡੇ ਹੈਗੇ ਦਸਤਾਰਧਾਰੀ ਅਤੇ ਉਹ ਸਿੱਖੀ ਨੂੰ ਪ੍ਰਮੋਟ ਕਰਦੇ ਆ, ਮੋਟਰਸਾਈਕਲ ਚਲਾਉਂਦੇ ਆ, ਲੇਕਿਨ ਉਹਦੇ ਵਿੱਚ ਉਹਨਾਂ ਦੀ ਜਿਹੜੀ ਵੈਲਿਊਜ਼ ਹੈਗੇ, ਜਿਹੜੇ ਉਹ ਗੁਣ ਹੈਗੇ ਆ ਕੁਰਬਾਨੀ ਦੇ, ਮੁਹੱਬਤ ਦੇ, ਅਨਕੰਡੀਸ਼ਨਲ ਲਵ ਦੇ, ਔਰ ਉਹ ਜਜ਼ਬੇ ਜਿਹੜੇ ਹੈਗੇ ਆ ਵੀ ਕਿਸੇ ਦੀ ਵੀ ਜਿਹੜੀ ਹੈਗੀ ਮਾਨੁਖ ਕੀ ਜਾਤ ਸਭੇ ਕੇ ਪਹਿਚਾਨ ਬੋ। ਫਿਲਮ ਜੀ ਬਹੁਤ ਵਧੀਆ ਸੀਗੀ। ਇਸ ਤਰ੍ਹਾਂ ਦੀਆਂ ਫਿਲਮਾਂ ਬਣਨੀਆਂ ਚਾਹੀਦੀਆਂ ਤੇ ਬੜੀ ਸਿੱਖਿਆਦਾਇਕ ਵੀ ਸੀਗੀ ਤੇ ਸਿੱਖੀਜ਼ਮ ਦਾ ਵੀ ਵਿੱਚ ਆਇਆ ਤੇ ਸਾਨੂੰ ਬਹੁਤ खुशी हुई। आरसीएमपी सिख बाइकर्स से विनती करती है कि वो जल्द से जल्द राजकुमारी को पुलिस के हवाले कर दे। ਇਹਨਾਂ ਦਾ ਮੈਸੇਜ ਬਹੁਤ ਗੁੱਡ ਸੀਗਾ, ਜਿੱਦਾਂ ਐਕਚੁਅਲ ਦੇ ਵਿੱਚ ਆਪਣੇ ਅੰਦਰ ਹੈਗਾ ਆ ਵੀ ਆਪਾਂ ਹੈਲਪਫੁਲ ਹੈਗੇ ਆ ਤੇ ਗੁੱਡ ਕਾਜ਼ ਵਾਸਤੇ ਕਿਸੇ ਵੀ ਹੱਦ ਤੱਕ ਚੱਲ ਜੰਨੇ ਆ। मेरी बच्ची इतनी जल्दी उम्मीद नहीं छोड़ते। ਮਿਊਜ਼ਿਕ ਸਿਸਟਮ ਜਿਹੜਾ ਸੀਗਾ ਉਹਦੇ ਵਿੱਚ ਜਿਹੜੀ ਵਾਇਸ ਸੀਗੀ, ਵਾਇਸ ਓਵਰ ਬਹੁਤ ਅੱਛਾ ਸੀਗਾ, ਪਿਕਚਰਾਈਜੇਸ਼ਨ ਬਹੁਤ ਅੱਛੀ ਸੀ ਔਰ ਖਾਸ ਕਰ ਜਿਹੜੇ फाइट सीन ਸੀਗੇ ਉਹ लाजवाब ਸੀ। राजकुमारी को क्यों किडनैप किया? उस लड़की को पुलिस के हवाले क्यों नहीं कर देते? बहुत वधिया सी, सिख कल्चर वाले बहुत रिप्रेजेंट करदी आ। एक नवा एक्सपीरियंस सी मेरे लिए ते आई थिंक नहीं सारिਆਂ ਨੂੰ पसंद आई आ फिल्म। अब आगे क्या करना है? Just wait and watch. ਪਰ ਜਿਹੜਾ ਸਾਨੂੰ ਲਾਈਫ ਐਕਸਪੀਰੀਅੰਸ ਜਿਹੜਾ ਮੂਵੀ ਮੈਜਿਕ ਦਾ ਐਕਸਪੀਰੀਅੰਸ ਆ, loved it. There's a lot of energy, a lot of chemistry. ਹਰੇਕ ਬੰਦੇ ਨਾਲ ਸਾਡਾ ਲਿੰਕ ਜਿੱਦਾਂ ਬਣਦਾ ਸੀਗਾ, ਡਾਇਲੌਗ ਸੀਗੇ। ਮੈਂ ਪੰਜਾਬੀ ਹਾਂ ਅਤੇ ਮੈਂ ਇੱਥੋਂ ਦੇ ਬੋਰਨ ਵਾਂਗੂ ਹਾਂ, ਅਸੀਂ ਬਹੁਤ ਦੇਰ ਦੇ ਆਏ ਇੰਡੀਆ ਤੋਂ, ਸੋ ਸਾਨੂੰ ਪੰਜਾਬੀ ਹੁੰਦੀ ਅਤੇ ਇੰਗਲਿਸ਼ ਵੀ ਹੁੰਦੀ, ਬਟ ਜਿੱਥੇ ਹਿੰਦੀ ਸੀਗੀ ਉੱਥੇ ਸਾਡੀ ਹਿੰਦੀ ਮੁੱਕ ਜਾਂਦੀ ਸੀਗੀ। ਮੇਨ ਰੋਲ ਇੱਕ ਲੀਡ ਰੋਲ ਮੇਰੇ ਕੋਲ ਸੀਗਾ, ਸੋ I kind of brushed it off, ਵੀ ਸਾਰਿਆਂ ਨੂੰ ਡਿਵਾਈਡ ਕਰ ਲਿਆ, but it turned out nice. ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਫਿਲਮ ਬਹੁਤ ਚੰਗੀ ਲੱਗੀ ਕਿਉਂਕਿ ਇੱਕ ਸਾਊਥ ਇੰਡੀਅਨ ਨੇ ਇੱਕ ਮੂਵੀ ਬਣਾਈ ਆ ਤੇ ਬਣਾਈ ਹੈ ਮਤਲਬ ਸਿੱਖੀਜ਼ਮ ਬਾਰੇ, ਸਿੱਖਾਂ ਬਾਰੇ। ਇੱਕ ਨਵਾਂ ਕਨਸੈਪਟ ਸੀ ਉਹਦੇ ਵਿੱਚ। ਸਭ ਤੋਂ ਵੱਡੀ ਗੱਲ ਕੀ ਹੈਗੀ ਆ ਵੀ ਇੱਕ ਬਾਈਕਰ ਦੀ ਵੱਖਰੀ ਸਟੋਰੀ ਆ, ਥੋੜੀ ਕਾਲਪਨਿਕ ਸਟੋਰੀ ਹੈ ਕਿਉਂਕਿ ਆਪਣੇ ਆਮ ਪੰਜਾਬੀ ਸਮਾਜ ਦੇ ਵਿੱਚ ਇਹ ਚੀਜ਼ਾਂ ਨਹੀਂ ਹੁੰਦੀਆਂ। हमें पता था देरी हमारे लिए कितनी घातक हो सकती है। ਸਭ ਤੋਂ ਖੁਸ਼ੀ ਦੀ ਗੱਲ ਹੈ ਕਿ ਸਾਊਥ ਇੰਡੀਅਨ ਬੰਦੇ ਨੇ ਬਣਾਈ ਆ, ਉਹ ਵੀ ਪੰਜਾਬੀਆਂ ਤੇ, ਇਹ ਬਹੁਤ ਵੱਡੀ ਗੱਲ ਹੈ। ਸਾਂਝਾ ਟੀਵੀ ਵੱਲੋਂ ਲਵੀ ਪੰਨੂ ਇੱਥੇ ਪਹੁੰਚ ਚੁੱਕੇ ਹੈ ਜੀ। ਫਿਲਮ ਦੀ ਸਕਰੀਨਿੰਗ ਆ, ਫਿਲਮ ਦਾ ਨਾਮ ਸਫਰਜ਼ਾਦੇ। ਅੱਜ ਇੱਥੇ ਪਹੁੰਚੇ ਹੋਏ ਅਸੀਂ, ਸਾਂਝਾ ਟੀਵੀ ਦੀ ਟੀਮ ਖਾਸ ਪਹੁੰਚੀ ਹੋਈ ਆ। ਸਾਡੇ ਲਈ ਅਹਿਮ ਦਿਨ ਇਸ ਕਰਕੇ ਵੀ ਆ, ਸਾਡੇ ਬੜੇ ਪਿਆਰੇ ਕੁਲੀਗ ਅਰਸ਼ ਬੱਟੂ ਜੀ ਇਸ ਫਿਲਮ ਦੇ ਵਿੱਚ ਉਹਨਾਂ ਦਾ ਸਾਨੂੰ ਇੱਕ ਕਿਰਦਾਰ ਦੇਖਣ ਨੂੰ ਮਿਲਿਆ, ਬੜਾ ਖੂਬਸੂਰਤ ਸੀ। ਸੋ ਦੇਖਦੇ ਹਾਂ ਤੇ ਅਖੀਰ ਦੇ ਵਿੱਚ ਪੁੱਛਾਂਗੇ ਸਾਰਿਆਂ ਨੂੰ ਕਿ ਫਿਲਮ ਕਿਸ ਤਰ੍ਹਾਂ ਦੀ ਲੱਗੀ। ਸਾਡੇ ਨਾਲ ਜੁੜੇ ਜੀ ਡਾਕਟਰ ਪੁਰ ਜੀ, ਉਹਨਾਂ ਨੂੰ ਪੁੱਛਦੇ ਹਾਂ ਜੀ, ਫਿਲਮ ਤੁਸੀਂ ਦੇਖੀ ਸਫਰਜ਼ਾਦੇ, ਫਿਲਮ ਦੇ ਬਾਰੇ ਤੁਹਾਡੇ ਕੀ ਵਿਚਾਰ ਹੈ? ਬੜੀ ਸੋਹਣੀ ਪਿਕਚਰ ਬਣੀ ਹੈ ਔਰ ਜ਼ਿੰਦਗੀ ਦਾ ਜਿਹੜਾ ਸਫ਼ਰ ਆ ਉਹਦੇ ਵਿੱਚ ਕਈ ਪੜਾਅ ਆਉਂਦੇ ਆ, ਸਾਡੀ ਆਪਣੀਆਂ ਖੁਆਇਸ਼ਾਂ ਹੁੰਦੀਆਂ, ਲੇਕਿਨ ਜਿੱਦਾਂ ਸਿੱਖ ਬਾਈਕਰਸ ਜਿਹੜੇ ਸਾਡੇ ਹੈਗੇ ਦਸਤਾਰਧਾਰੀ ਅਤੇ ਉਹ ਸਿੱਖੀ ਨੂੰ ਪ੍ਰਮੋਟ ਕਰਦੇ ਆ, ਮੋਟਰਸਾਈਕਲ ਚਲਾਉਂਦੇ ਆ, ਲੇਕਿਨ ਉਹਦੇ ਵਿੱਚ ਉਹਨਾਂ ਦੀ ਜਿਹੜੀ ਵੈਲਿਊਜ਼ ਹੈਗੇ, ਜਿਹੜੇ ਉਹ ਗੁਣ ਹੈਗੇ ਆ ਕੁਰਬਾਨੀ ਦੇ, ਮੁਹੱਬਤ ਦੇ, ਅਨਕੰਡੀਸ਼ਨਲ ਲਵ ਦੇ, ਔਰ ਉਹ ਜਜ਼ਬੇ ਜਿਹੜੇ ਹੈਗੇ ਆ ਵੀ ਕਿਸੇ ਦੀ ਵੀ ਜਿਹੜੀ ਹੈਗੀ ਮਾਨੁਖ ਕੀ ਜਾਤ ਸਭੇ ਕੇ ਪਹਿਚਾਨ ਬੋ, ਕਿ ਭਾਵੇਂ ਕੋਈ ਵੀ ਹੈਗਾ, ਅਗਰ ਉਹਨੂੰ ਲੋੜ ਹੈਗੀ ਆ ਤਾਂ ਅਸੀਂ ਉੱਥੇ ਖੜਾਂਗੇ, ਕਿਉਂਕਿ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਸਾਨੂੰ ਜੋ ਸਿੱਖਿਆ ਦਿੱਤੀ ਹੈ, ਗਿਆਨ ਦਿੱਤਾ ਹੈ ਵੀ ਜਿਹੜੇ 8 ਬਿਲੀਅਨ ਅਸੀਂ ਸੰਸਾਰ 'ਤੇ ਹਿਊਮਨ ਬੀਇੰਗ ਆ, ਅਸੀਂ ਇੱਕੋ ਹੀ ਹਾਂ, ਏਕ ਪਿਤਾ ਏਕ ਅਸਕੇ ਹਮ ਬਾਰਕ। ਅਤੇ ਪਿਕਚਰ ਦੇ ਰਾਹੀਂ ਮੈਂ ਚੰਦਰ ਮੋਹਨ ਨਾਗ ਨੂੰ ਵਧਾਈ ਦੇਵਾਂਗਾ ਜਿਨ੍ਹਾਂ ਨੇ ਸਟੋਰੀ ਲਿਖੀ ਹੈ, ਡਾਇਰੈਕਟ ਕੀਤੀ ਹੈ, ਔਰ ਸਾਰੇ ਜਿਹੜੇ ਹੈਗੇ ਆ ਲੋਕਲ ਹੀ ਪਾਤਰ ਹੈਗੇ, ਕੋਈ ਟ੍ਰੇਨਡ ਪ੍ਰੋਫੈਸ਼ਨਲ ਐਕਟਰਸ ਨਹੀਂ ਆ, ਲੇਕਿਨ ਜਦੋਂ ਆਪਾਂ ਮੂਵੀ ਦੇਖਦੇ ਇੱਦਾਂ ਲੱਗਦਾ ਵੀ ਉਹ ਕੈਰੈਕਟਰਸ ਬਹੁਤ ਬਾਖੂਬੀ ਦੇ ਨਾਲ ਨਿਭਾਏ ਗਏ ਆ। ਸਿਨੇਮੈਟੋਗ੍ਰਾਫੀ ਵਧੀਆ, ਬਿਊਟੀ ਜਿਹੜੇ ਸਾਡਾ ਬ੍ਰਿਟਿਸ਼ ਕੋਲੰਬੀਆ ਉਹਨੂੰ ਬਹੁਤ ਅੱਛੀ ਤਰ੍ਹਾਂ ਦਰਸਾਇਆ ਗਿਆ, ਔਰ ਜਿਹੜੀ ਚਿੱਤਰਕਾਰੀ ਆ, ਨੈਰੇਸ਼ਨ ਹੈ ਸਟੋਰੀ ਦਾ ਬਹੁਤ ਵਧੀਆ। ਮੈਂ ਚਾਹੂੰਗਾ ਇਹੋ ਜਿਹੇ ਹੋਰ ਪ੍ਰੋਜੈਕਟ ਹੋਣ ਔਰ BC ਜਿਹੜੀ ਹੈਗੀ ਆ ਵਰਲਡ ਮੈਪ ਦੇ ਵਿੱਚ ਰਿਪਰੈਜ਼ੈਂਟ ਕਰੇ। ਹਿੰਦੀ 'ਚ ਮੂਵੀ ਹੈਗੀ ਆ, ਉਹਨੂੰ ਡਬਿੰਗ ਜਿਹੜੀ ਉਹਦੀ ਹੈਗੀ ਹੈ ਥੱਲੇ ਲਿਖਾਰੀ ਅੰਗਰੇਜ਼ੀ 'ਚ ਵੀ ਚੱਲਦੀ ਆ, ਹੋਰ ਵੀ ਲੈਂਗੁਏਜਿਸ 'ਚ ਇਹਨੂੰ ਡਬ ਕਰਨਾ ਚਾਹੀਦਾ, ਖਾਸ ਕਰਕੇ ਪੰਜਾਬੀ 'ਚ ਵੀ। ਔਰ ਮੈਂ ਫੇਰ ਕਹੂੰਗਾ ਵੀ ਇਹ ਬਹੁਤ ਹੀ ਪੋਜ਼ੀਟਿਵ ਜਿਹੜਾ ਹੈਗਾ ਸਿੱਖ ਬਾਈਸਾਈਕਲ ਜਿਹੜੇ ਕਲੱਬ ਦੇ ਜਿਹੜੇ ਬਾਨੀ ਹੈਗੇ ਆ ਉਹਨਾਂ ਦੇ ਥਰੂ ਜਿਹੜੀ ਮਨੁੱਖੀ ਕਦਰਾਂ ਕੀਮਤਾਂ
ਉਹਨਾਂ ਨੂੰ ਬਹੁਤ ਹੀ ਵਧੀਆ ਪੱਧਰ ਤੇ, ਕਿਉਂਕਿ ਦੇਖੋ ਡਿਜੀਟਲ ਮੀਡੀਆ ਜਿਹੜਾ ਹੈਗਾ ਗਲੋਬਲ ਮੀਡੀਆ ਹੈਗਾ। ਅਸੀਂ ਹਰ ਜਗ੍ਹਾ 'ਚ ਛੋਟੇ ਵੱਡੇ ਤੌਰ ਤੇ ਇਹ ਉਪਰਾਲਾ ਕਰਦੇ ਹਾਂ, ਲੇਕਿਨ ਅਗਰ ਯੂਨੀਵਰਸਲ ਤੌਰ ਤੇ ਲੈਣਾ ਤਾਂ ਫਿਰ ਮੀਡੀਆ ਦਾ ਸਹਾਰਾ ਹੀ ਲੈਣਾ ਪੈਂਦਾ। ਔਰ ਸਫਰਜ਼ਾਦੇ ਜ਼ਿੰਦਾਬਾਦ ਮੇਰੇ ਹਿਸਾਬ ਦੇ ਨਾਲ 5 ਸਟਾਰ ਆਊਟ ਆਫ 5 ਹੈਗਾ। ਮੈਂ ਇੱਕ ਵਾਰੀ ਫੇਰ ਦੇਖੂਗਾ ਇਸ ਨੂੰ। ਥੈਂਕ ਯੂ। ਤੁਸੀਂ ਫਿਲਮ ਦੇਖੀ ਜੀ ਸਫਰਜ਼ਾਦੇ, ਇਹ ਫਿਲਮ ਕਿੱਦਾਂ ਦੀ ਲੱਗੀ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਿਲਮ ਜੀ ਬਹੁਤ ਵਧੀਆ ਸੀਗੀ। ਇਸ ਤਰ੍ਹਾਂ ਦੀਆਂ ਫਿਲਮਾਂ ਬਣਨੀਆਂ ਚਾਹੀਦੀਆਂ ਤੇ ਬੜੀ ਸਿੱਖਿਆਦਾਇਕ ਵੀ ਸੀਗੀ ਤੇ ਸਿੱਖੀਜ਼ਮ ਦਾ ਵੀ ਵਿੱਚ ਆਇਆ ਤੇ ਸਾਨੂੰ ਬਹੁਤ ਖੁਸ਼ੀ ਹੋਈ ਜੀ। ਹਾਂਜੀ, ਮੂਵੀ ਬਹੁਤ ਵਧੀਆ ਲੱਗੀ ਤੇ ਇਹਨਾਂ ਦਾ ਮੈਸੇਜ ਬਹੁਤ ਗੁੱਡ ਸੀਗਾ। ਜਿੱਦਾਂ ਐਕਚੁਅਲ ਦੇ ਵਿੱਚ ਆਪਣੇ ਅੰਦਰ ਹੈਗਾ ਆ ਵੀ ਆਪਾਂ ਹੈਲਪਫੁਲ ਹੈਗੇ ਆ ਤੇ ਗੁੱਡ ਕਾਜ਼ ਵਾਸਤੇ ਕਿਸੇ ਵੀ ਹੱਦ ਤੱਕ ਚੱਲ ਜੰਨੇ ਆ ਤੇ ਉਹ ਸ਼ੋਅ ਕਰਦੇ ਉਹਦੇ ਵਿੱਚ ਤੇ ਉਹ ਵਧੀਆ ਲੱਗੀ ਤੇ ਇਦਾਂ ਦੀਆਂ ਹੋਰ ਫਿਲਮਾਂ ਵੀ ਬਣਨੀਆਂ ਚਾਹੀਦੀਆਂ। ਫਿਲਮ ਬਹੁਤ ਅੱਛੀ ਹੈ ਜੀ, ਲੋਕਲ ਆਰਟਿਸਟਾਂ ਨੂੰ ਲੈ ਕੇ ਫਿਲਮ ਬਣੀ ਹੈ ਔਰ ਉਹਦੀ ਕੁਆਲਿਟੀ, ਮਿਊਜ਼ਿਕ ਸਿਸਟਮ ਜਿਹੜਾ ਸੀਗਾ ਉਹਦੇ ਵਿੱਚ ਜਿਹੜੀ ਵਾਇਸ ਸੀਗੀ, ਵਾਇਸ ਓਵਰ ਬਹੁਤ ਅੱਛਾ ਸੀਗਾ, ਪਿਕਚਰਾਈਜੇਸ਼ਨ ਬਹੁਤ ਅੱਛੀ ਸੀ ਔਰ ਖਾਸ ਕਰ ਜਿਹੜੇ ਫਾਈਟ ਸੀਨ ਸੀਗੇ ਉਹ ਲਾਜਵਾਬ ਸੀਗੇ, ਬਾਲੀਵੁੱਡ ਨੂੰ ਟੱਚ ਕਰ ਰਹੇ ਸੀਗੇ। ਯਾ ਥੈਂਕ ਯੂ। ਤੁਸੀਂ ਫਿਲਮ ਦੇਖੀ ਸਫਰਜ਼ਾਦੇ, ਫਿਲਮ ਦੇਖ ਕੇ ਕਿਵੇਂ ਲੱਗਿਆ? ਬਹੁਤ ਵਧੀਆ ਸੀਗੀ, ਸਿੱਖ ਕਲਚਰ ਵਾਲੇ ਬਹੁਤ ਰਿਪਰੈਜ਼ੈਂਟ ਕਰਦੀ ਆ। ਤੇ ਤੁਸੀਂ ਜਦੋਂ ਵੱਡੇ ਹੋ ਗਏ ਤੁਸੀਂ ਚਾਹੁੰਦੇ ਆ ਬਾਈਕ ਚਲਾਉਣਾ ਚਾਹੁੰਦੇ ਹੋ? ਹਾਂਜੀ। ਤੇ ਹੈਲਪ ਕਰੋਗੇ ਸਾਰਿਆਂ ਦੀ ਫਿਰ? ਹਾਂਜੀ। ਵੈਰੀ ਗੁੱਡ। ਤੁਹਾਡਾ ਨਾਂ ਕੀ ਆ? ਸਤਨਾਮ ਸਿੰਘ। ਥੈਂਕ ਯੂ ਸਤਨਾਮ ਸਿੰਘ। Is my wife, she's along here, and because of her I have done this. 22-23 ਦਿਨ ਬਾਹਰ ਰਹਿਣਾ ਬਹੁਤ ਔਖਾ ਹੈ ਜੇ ਘਰ ਵਾਲੇ ਨਾਮ ਕੋਆਪਰੇਟ ਕਰਨ ਤੇ। ਅੱਛਾ, ਐਕਟਿੰਗ ਕਰਨੀ ਕਿੱਦਾਂ ਦੀ ਲੱਗੀ? ਔਖੀ ਸੀ? ਮੈਨੂੰ ਦਰਅਸਲ ਜਿਹੜੇ ਸਾਡੇ ਆਪਣੇ ਡਾਇਰੈਕਟਰ ਆਫ ਫੋਟੋਗ੍ਰਾਫੀ, he and Chandra, they really taught me things, and one of the persons in there ਜਿਹੜੇ ਹੀਰੋਇਨ ਦਾ ਭਰਾ ਬਣਿਆ, his name is Dishant Sharma. He was in serials and all that in TV. It means he was a media person back there in Kapurthala. He taught me a few things. Yeah, and I really owe him something too for that. That's why I'm taking his name, you know. So the team work was very good. So we enjoyed it and still enjoying it. Yeah. You're welcome. Thank you. Thank you. ਫਿਲਮ ਦੇ ਮੁੱਖ ਕਿਰਦਾਰ ਸਾਡੇ ਨਾਲ ਇੱਥੇ ਪਹੁੰਚੇ ਹੋਏ ਨੇ ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਫਿਲਮ ਦੇ ਵਿੱਚ ਕੰਮ ਕਰਨ ਦਾ ਤਜਰਬਾ ਕਿਹੋ ਜਿਹਾ ਸੀ? ਬਹੁਤ ਵਧੀਆ ਸੀ। ਇੱਕ ਨਵਾਂ ਐਕਸਪੀਰੀਅੰਸ ਸੀ ਮੇਰੇ ਲਈ ਤੇ ਆਈ ਥਿੰਕ ਨਹੀਂ ਸਾਰਿਆਂ ਨੂੰ ਪਸੰਦ ਆਈ ਆ ਫਿਲਮ ਤੇ ਤੁਸੀਂ ਸਾਰੇ ਸਪੋਰਟ ਬਣਾਈ ਰੱਖੋ ਤੇ ਅਸੀਂ ਇੱਦਾਂ ਹੀ ਵਧੀਆ ਸਟੋਰੀ ਵਾਲੀਆਂ ਫਿਲਮਾਂ ਜਿਹੜੀਆਂ ਆਪਣੇ ਕਲਚਰ ਨੂੰ ਅੱਗੇ ਲੈ ਕੇ ਜਾਂਦੀਆਂ ਇੱਦਾਂ ਦੀਆਂ ਬਣਾਉਂਦੇ ਰਵਾਂਗੇ। ਤੇ ਜਦੋਂ ਖਾਸ ਕਰਕੇ ਲੋਕਲ ਟੈਲੈਂਟ ਜਿੰਨੇ ਵੀ ਆਪਣੇ ਆਰਟਿਸਟ ਆ, ਮੋਸਟਲੀ ਮੇਰੇ ਖਿਆਲ 90% ਇਹਦੇ ਵਿੱਚ ਸੀਗੇ ਜਿਹੜੇ ਸਾਡੇ ਆਪਣੇ ਸ਼ਹਿਰ ਤੋਂ ਜਾਂ ਆਸੇ ਪਾਸੇ ਦੇ ਸ਼ਹਿਰਾਂ ਤੋਂ ਆ। ਸੋ ਤੁਸੀਂ ਵੀ ਲੋਕਲ ਹੋ ਤੇ ਆਉਣ ਵਾਲੀ ਹੋਰ ਪ੍ਰੋਜੈਕਟ ਕੰਮ ਕਰ ਰਹੇ ਹੋ? ਹਾਂਜੀ, ਉਹ ਹੈਗੇ ਨੇ। ਲਾਸਟ ਨਾਈਟ ਵੀ ਸ਼ੂਟ ਤੋਂ ਹੀ ਆਈਆਂ ਤਾਂ ਹੀ ਇੰਨੀ ਨੀਂਦ ਆਈ ਜਾਂਦੀ ਆ। But yeah, and it will be hopefully soon, touch wood. Oh, thank you. I'll let you go now. Thank you so much. You take care. Thank you. ਸਾਡੇ ਨਾਲ ਵੀਰ ਜੀ ਜੁੜੇ ਨੇ ਸਰਦਾਰ ਬਾਈਕਰਸ ਦੀ। ਜਦੋਂ ਗੱਲ ਕਰਦੇ ਆ ਤੇ ਇਸ ਚਿਹਰੇ ਨੂੰ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ। ਵੀਰ ਜੀ, ਤਜਰਬਾ ਕਿੱਦਾਂ ਦਾ ਸੀ ਜੋ ਤੁਸੀਂ ਫਿਲਮ ਦੇ ਵਿੱਚ ਕੰਮ ਕੀਤਾ? ਮੈਨੂੰ we had zero experience, but ਜਿਹੜਾ ਸਾਨੂੰ ਲਾਈਫ ਐਕਸਪੀਰੀਅੰਸ, ਜਿਹੜਾ ਮੂਵੀ ਮੈਜਿਕ ਦਾ ਐਕਸਪੀਰੀਅੰਸ ਆ, loved it. There's a lot of energy, a lot of chemistry. ਹਰੇਕ ਬੰਦੇ ਨਾਲ ਸਾਡਾ ਲਿੰਕ ਜਿੱਦਾਂ ਬਣਦਾ ਸੀਗਾ। ਡਾਇਲੌਗ ਸੀਗੇ। ਮੈਂ ਪੰਜਾਬੀ ਹਾਂ ਅਤੇ ਮੈਂ ਇੱਥੋਂ ਦੇ ਬੋਰਨ ਵਾਂਗੂ ਹਾਂ। ਅਸੀਂ ਬਹੁਤ ਦੇਰ ਦੇ ਹਾਂ ਇੰਡੀਆ ਤੋਂ। ਸੋ ਸਾਨੂੰ ਪੰਜਾਬੀ ਹੁੰਦੀ ਅਤੇ ਇੰਗਲਿਸ਼ ਵੀ ਹੁੰਦੀ, ਬਟ ਜਿੱਥੇ ਹਿੰਦੀ ਸੀਗੀ ਉੱਥੇ ਸਾਡੀ ਹਿੰਦੀ ਮੁੱਕ ਜਾਂਦੀ ਸੀਗੀ। ਸੋ ਵਾਟ ਹੈਪਨ ਵਾਜ਼ ਇਹਨਾਂ ਨੇ ਸਾਰਿਆਂ ਨੇ ਮੇਰੀ ਸਪੋਰਟ ਕੀਤੀ ਫਿਰ ਵੀ ਆਹ ਡਾਇਲੌਗ ਇੱਦਾਂ ਬੋਲਣਾ। ਸੋ ਇਟਸ ਲਾਸਟ ਟੂ ਮੈਮੋਰਾਈਜ਼। ਸੋ ਕਈ ਡਾਇਲੌਗ ਸੀਗੇ ਮੈਨੂੰ ਕੱਟ ਸ਼ਾਰਟ ਕਰਨੇ ਪਏ। ਸੋ ਆਈ ਟੋਲਡ ਦੈਮ ਲੁੱਕ ਮੇਰੇ ਤੋਂ ਹੋਣੀ ਨਹੀਂ, ਬਿਕਾਜ਼ ਮੇਨ ਰੋਲ ਇੱਕ ਲੀਡ ਰੋਲ ਮੇਰੇ ਕੋਲ ਸੀਗਾ। ਸੋ ਆਈ ਕਾਈਂਡ ਆਫ ਬ੍ਰਸ਼ਡ ਇਟ ਆਫ ਵੀ ਸਾਰਿਆਂ ਨੂੰ ਡਿਵਾਈਡ ਕਰ ਲਿਆ, ਬਟ ਇਟ ਟਰਨਡ ਆਊਟ ਨਾਈਸ। ਹੋਰ ਕੋਈ ਪ੍ਰੋਜੈਕਟ ਆਉਣ ਵਾਲੇ? ਪ੍ਰੋਜੈਕਟ ਹੁਣ ਜੇ ਆ ਸਕਸੈਸਫੁਲ ਹੋ ਗਏ ਨਾਲ ਦੀ ਹੋਰ ਹੋ ਜਾਣੀ ਇੱਕ। ਯਾ ਥੈਂਕ ਯੂ। You were watching the movie. You watched the movie. How was your experience? Good. I was in the movie. Oh yeah, I remember you. So was it lots of fun to work in the movie, or? Yeah, it was very fun. Nice. Well, are you working in other movies as well? Like when, do you want to be an actor, professional, or? I
do. Yeah. Sort of. Yeah? Yeah. So you enjoyed? Yes. So you want to tell our viewers, why should they watch the movie? Or just tell them to come over? They should watch the movie because it's very interesting. And the effects and all the work they put into it, you should watch it. Wonderful. Thank you so much. How was your experience? My experience was very good. I worked in the movie, so I get to play 2 roles, a lawyer and a doctor. So one of the actor couldn't make it, so I got lucky on that one and I played that role. That was my first movie I ever played in. So I'm also from the island, so everybody worked so hard for almost a month and day and night to make this movie. So I'm so happy. It was a lot of fun working with everybody. And when I watched the movie, most people were new in the movie that worked on it. So when I watched it, I was blown away how good that turned out. Yeah, you're welcome. Thank you. So film ਤੁਸੀਂ ਦੇਖੀ ਸਫਰਜ਼ਾਦੇ, ਤੁਹਾਡਾ ਤਜਰਬਾ ਕਿਹੋ ਜਿਹਾ ਸੀ? ਮੇਰਾ ਤਜਰਬਾ ਬਹੁਤ ਸੋਹਣਾ ਸੀਗਾ ਤੇ ਆਈ ਨੋਟਿਸ ਇਹ ਸਾਂਝਾ ਟੀਵੀ ਇਜ਼ ਵਨ ਆਫ ਦ ਮੇਨ ਫੀਚਰ ਆਫ ਦ ਫਿਲਮ। ਬਾਰ-ਬਾਰ ਉਹਨਾਂ ਦੀ ਨਿਊਜ਼ ਆਉਂਦੀ ਹੈ, ਸੋ ਕੰਗ੍ਰੈਚੁਲੇਸ਼ਨਸ ਟੂ ਯੂ। ਇਹ ਫਿਲਮ ਬਹੁਤ ਚੰਗੀ ਲੱਗੀ ਕਿਉਂਕਿ ਇੱਕ ਸਾਊਥ ਇੰਡੀਅਨ ਨੇ ਇੱਕ ਮੂਵੀ ਬਣਾਈ ਆ ਤੇ ਬਣਾਈ ਹੈ ਮਤਲਬ ਸਿੱਖੀਜ਼ਮ ਬਾਰੇ, ਸਿੱਖਾਂ ਬਾਰੇ, ਔਰ ਬੜੀ ਰਿਸਪੈਕਟਫੁਲੀ ਸਾਨੂੰ ਪ੍ਰੈਜ਼ੈਂਟ ਕੀਤਾ ਹੈ। ਸੋ ਆਈ ਵਾਂਟ ਟੂ ਕੰਗ੍ਰੈਚੁਲੇਟ ਮਿਸਟਰ ਚੰਦਰ ਮੋਹਨ ਨਾਗ who made the film, and all the cast and crew has done an amazing job in this film. Thank you so much. Thank you. Do you watch the movie Safarzade? How was your experience? I think it was a really good message. I really enjoyed it. It was really funny, family-friendly movie, and I would recommend it for all. Yeah. Thank you for your Oh, how was my experience? Making this movie was a lot of fun because there's a lot of action. It was really a movie that was driven by Chandra's heart to have a story go out to the world, and Vancouver and British Columbia needs more producers and directors like Chandra making local content, because that's really important to the business of film, and what a great story and a great movie. ਸੋ ਸਾਡੇ ਨਾਲ ਫਿਲਮ ਦੇ ਮੁੱਖ ਕਿਰਦਾਰ ਦਮਾਮ ਸਾਡੇ ਨਾਲ ਨੇ, ਉਹਨਾਂ ਨੂੰ ਪੁੱਛਦੇ ਹਾਂ ਤੁਹਾਡਾ ਤਜਰਬਾ ਕਿਹੋ ਜਿਹਾ ਸੀ? How was your experience? It was a great experience. ਮੇਰੀ ਪਹਿਲੀ ਵਾਰ ਮੈਂ ਮੂਵੀ ਕੀਤੀ ਹੈਗੀ ਆ। ਬਹੁਤ ਹੀ ਵਧੀਆ ਲੱਗਿਆ। ਇੱਥੇ ਵੈਨਕੂਵਰ ਦੇ ਵਿੱਚ ਹੀ ਸੀਗਾ, ਸੋ ਬਹੁਤ ਇੰਜੋਏ ਕੀਤਾ। And lots of new actors, ਨਵੇਂ ਬਹੁਤ ਸਾਰੇ ਐਕਟਰ ਸੀਗੇ, ਸੋ ਉਹਨਾਂ ਨਾਲ ਐਕਸਪੀਰੀਅੰਸ ਸੀਗਾ, ਥੋੜੀ ਮੁਸ਼ਕਲ ਹੋਈ ਜਾਂ ਸੀ? ਨਵੇਂ ਐਕਟਰ ਤਾਂ ਅਸੀਂ ਸਾਰੇ ਸੀਗੇ, ਬਟ ਜਿਹੜੀ ਡਾਇਰੈਕਟਰ ਦੀ ਟੀਮ ਸੀਗੀ ਜਾਂ ਫਿਰ ਸਾਡੇ ਕਲਿਫ ਹੀ ਇਜ਼ ਡਨ ਸੋ ਮੈਨੀ ਹਾਲੀਵੁੱਡ ਮੂਵੀਜ਼, ਸੋ ਆਈ ਥਿੰਕ ਉਹਨਾਂ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ। ਸੋ ਆਈ ਥਿੰਕ ਸਾਰਿਆਂ ਨੂੰ ਲਾਈਫ ਦੇ ਵਿੱਚ ਇੱਕ ਵਾਰੀ ਮੂਵੀ ਕਰ ਹੀ ਲੈਣੀ ਚਾਹੀਦੀ ਆ। ਸਾਡੇ ਨਾਲ ਇੱਥੇ ਸ਼ਾਮਿਲ ਨੇ ਸਟੂਡੀਓ 7 ਤੋਂ ਨਵਲਪ੍ਰੀਤ ਰੰਗੀ, ਉਹਨਾਂ ਨੂੰ ਪੁੱਛਦੇ ਆ ਕਿ ਫਿਲਮ ਕਿੱਦਾਂ ਦੀ ਲੱਗੀ। ਨਵਲ ਜੀ, ਪਿਕਚਰ ਕਿੱਦਾਂ ਦੀ ਲੱਗੀ? ਹਾਂਜੀ, ਮੈਨੂੰ ਬਹੁਤ ਅੱਛਾ ਲੱਗਿਆ। ਇੱਕ ਨਵਾਂ ਕਨਸੈਪਟ ਸੀ ਉਹਦੇ ਵਿੱਚ। ਸਭ ਤੋਂ ਵੱਡੀ ਗੱਲ ਕੀ ਹੈਗੀ ਆ ਵੀ ਇੱਕ ਬਾਈਕਰ ਦੀ ਵੱਖਰੀ ਸਟੋਰੀ ਆ, ਥੋੜੀ ਕਾਲਪਨਿਕ ਸਟੋਰੀ ਆ, ਕਿਉਂਕਿ ਆਪਣੇ ਆਮ ਪੰਜਾਬੀ ਸਮਾਜ ਦੇ ਵਿੱਚ ਇਹ ਚੀਜ਼ਾਂ ਨਹੀਂ ਹੁੰਦੀਆਂ। ਆਮ ਜਿਹੜਾ ਪਿੰਡੂ ਵਰਗ ਆ, ਪਰ ਸ਼ਹਿਰੀ ਵਰਗ ਦੇ ਵਿੱਚ ਜਾਂ ਕੋਈ ਨਵਾਂ ਕਨਸੈਪਟ ਕਰਨ ਨੂੰ, ਉਹਦੇ ਲਈ ਇੱਕ ਡਿਫਰੈਂਟ ਸਟੋਰੀ ਆ। ਤੇ ਮੈਨੂੰ ਇਹ ਵੀ ਸਭ ਤੋਂ ਖੁਸ਼ੀ ਦੀ ਗੱਲ ਹੈ ਕਿ ਸਾਊਥ ਇੰਡੀਅਨ ਬੰਦੇ ਨੇ ਬਣਾਈ ਆ, ਉਹ ਵੀ ਪੰਜਾਬੀਆਂ ਦੇ ਉੱਤੇ, ਇਹ ਬਹੁਤ ਵੱਡੀ ਗੱਲ ਆ। ਸੋ ਇੱਕ ਮੇਨ ਸਟ੍ਰੀਮ ਦੇ ਵਿੱਚ ਵਧੀਆ ਸਬਜੈਕਟ ਲੈ ਕੇ ਆਏ ਨੇ। ਉਮੀਦ ਕਰਦਾ ਕਿ ਲੋਕਾਂ ਨੂੰ ਪਸੰਦ ਆਏਗੀ ਜੀ। ਤੇ ਨਵੇਂ ਬਹੁਤ ਸਾਰੇ ਐਕਟਰ ਸੀਗੇ, ਆਪਣੀ ਲੋਕਲ ਟੈਲੈਂਟ ਬਹੁਤ ਸਾਰਾ ਸੀਗਾ, ਤੇ ਉਹਦੇ ਬਾਰੇ ਫਿਰ ਕੀ ਕਹੋਗੇ? ਇਹ ਅੱਛੀ ਗੱਲ ਹੈ, ਬਹੁਤ ਅੱਛਾ ਟੈਲੈਂਟ ਆ ਰਿਹਾ ਵੈਨਕੂਵਰ ਤੋਂ ਖਾਸ ਤੌਰ 'ਤੇ, ਔਰ ਉਹਦੇ ਨਾਲ ਕੀ ਆ, ਇੱਕ ਨਵੇਂ ਮੌਕੇ ਮਿਲਣਗੇ। ਵਧੀਆ, ਮੇਰੀ ਉਮੀਦ ਹੈ ਕਿ ਅਸੀਂ ਇਹ ਫਿਲਮ ਨੂੰ ਵਧੀਆ ਡਿਸਟ੍ਰੀਬਿਊਟ ਕਰੀਏ ਜੀ ਕੈਨੇਡਾ ਵਾਈਡ। So we have with us a handsome gentleman, Karan. So Karan ਨੂੰ ਪੁੱਛਦੇ ਹਾਂ ਜੀ, ਫਿਲਮ ਕਿੱਦਾਂ ਦੀ ਲੱਗੀ? How was your experience? How was your experience with the movie? See, the first happy thing about the movie is it is 100% Canadian. So we are supporting local talent, we are supporting local artists, and it has been a good experience because, see, when you take the spectrum of cinema, like I am a cinema appreciator, right? Any cinema which has to project itself always has its own cultural context and people who live there and do what they have and how their life is. And this movie is a good depiction of that. ਸਾਡੇ ਨਾਲ ਫਿਲਮ ਦੇ ਡਾਇਰੈਕਟਰ ਪ੍ਰੋਡਿਊਸਰ ਪਹੁੰਚੇ ਆ, ਚੰਦਰ ਮੋਹਨ ਨਾਗ ਜੀ। ਉਹਨਾਂ ਨੂੰ ਪੁੱਛਦੇ ਆ ਕਿ ਸਾਰਾ ਤਜਰਬਾ ਕਿਹੋ ਜਿਹਾ ਰਿਹਾ? How was the experience? It's good. Very good experience, like creating a story about the culture which I don't know. But seems like everybody liked it, and it's a fantastic experience. I can't wait to do sequel 2 of Safarzade.
So especially, you know, when we talk about the Sardar bikers, and you have kept the authenticity of when we talk about Sardars and Sikhism. So that was a very wonderful thing to do for a non-Sardar person. Was there any challenge when you know when it comes to authenticity, or it was okay? Initially, the bikers, most of the bikers refused because you guys portray me like a comedian, you know. So I don't. No, it won't be like that. It's I'm very honest to my subject, right? So they kind of skeptical about it. Then finally they came on board, and that was a challenge. Then there was a few scenes I wrote which these people didn't like it because that's they don't want to act. I agreed. It's a compromise, give and take, right? But still, for example, the scene was the guy who fought for Sikhs to wear turbans while riding bike. I wanted to show that, right? So there was a scene we wrote, but they don't want to do it. So. ਸਾਡੇ ਨਾਲ ਫਿਲਮ ਦੇ ਪ੍ਰੋਡਿਊਸਰ ਵੀ ਸ਼ਾਮਲ ਨੇ, ਉਹਨਾਂ ਨੂੰ ਪੁੱਛਦੇ ਆ, how was your experience producing a movie? It was amazing. I hope, I hope people liked it, and we like thank all of our customers. Yeah, of course, we will allow them to watch the movie again. Yeah, thank you. So, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ? What would you like to say about the movie? Oh, awesome by our multi-cultured, multi-talented Canadian team. The way to go. ਸਾਡੇ ਨਾਲ ਵੈਨਕੂਵਰ ਫਿਲਮ ਫੈਕਟਰੀ ਤੋਂ ਉਹਨਾਂ ਦੇ ਮੈਂਬਰਸ ਜੁੜੇ ਹੋਏ ਆ, ਜਿਨ੍ਹਾਂ ਦੀ ਮਿਹਨਤ ਦੇ ਨਾਲ ਇਹ ਫਿਲਮ ਅਸੀਂ ਅੱਜ ਇੱਥੇ ਦੇਖੀ ਆ। ਡਿਸਟ੍ਰੀਬਿਊਟ ਇਹਨਾਂ ਨੇ ਬਹੁਤ ਸੋਹਣੀ ਕੀਤੀ ਆ, ਸੋ ਉਹਨਾਂ ਨੂੰ ਪੁੱਛਦੇ ਆ, how was your experience? It was very great experience, and especially like bringing all the local communities, like like the Seeker bikers and Gora bikers, they all come together, and it was a different magical experience, right? And I don't think so I can get it in another movie or not, but we had a great time. So when it comes to Vancouver Film Factory, is there other project coming up, or would we see more projects? Yes, absolutely. So this is our initial project. So hopefully we will have like 2 or 3 projects. Yes, we have a plan to do more South Indian movies here, and we are still processing is going there. If anybody interested to act, please send some video clippings to vancouverfilmfactory@gmail.com. There is an audition for next month, our next project. Yeah. Thank you. And then about this movie, what would you like to say to our viewers? I don't know. We put it for the audience, so we did our hard work. So now all the results and your experiences matters more than us. How much hard work we do, just one single clap will make us very happy. So I like to support us. Thank you so much. Thank you very much. Thank you. ਫਿਲਮ ਦੇਖੀ ਤੁਸੀਂ, ਤੁਹਾਡੀ ਕਿਹੋ ਜਿਹਾ ਐਕਸਪੀਰੀਅੰਸ ਸੀਗਾ? ਹਾਂਜੀ, ਮੇਰਾ ਬਹੁਤ ਵਧੀਆ ਐਕਸਪੀਰੀਅੰਸ ਸੀਗਾ। ਮੈਂ ਇੰਡੀਆ ਵੀ ਫਿਲਮ ਵਗੈਰਾ 'ਚ ਕਾਫੀ ਇੰਟਰਸਟ ਰੱਖਦਾ ਸੀਗਾ। ਮੇਰੀ ਇੱਥੇ ਕੈਨੇਡਾ ਦੇ ਵਿੱਚ ਪਹਿਲੀ ਫਿਲਮ ਹੈ। ਮੈਨੂੰ ਬਹੁਤ ਵਧੀਆ ਲੱਗਾ, ਬਹੁਤ ਵਧੀਆ ਫਿਲਮ ਡਾਇਰੈਕਟ ਕੀਤੀ ਗਈ ਹੈ, ਬਹੁਤ ਵਧੀਆ। ਮੈਨੂੰ ਬਹੁਤ ਅੱਛਾ ਲੱਗਾ ਫਿਲਮ ਵੇਖ ਕੇ। ਗੁੱਡ ਫਿਲਮ ਹੈ, ਤੁਸੀਂ ਵੀ ਆਓ ਜ਼ਰੂਰ ਵੇਖਣ। ਥੈਂਕ ਯੂ ਸੋ ਮਚ। ਸਾਡੇ ਨਾਲ ਗੋਰਾ ਬਾਈਕਰ ਗੈਂਗ ਤੋਂ ਇੱਕ ਸ਼ਖਸ ਮੌਜੂਦ ਨੇ, ਉਹਨਾਂ ਨੂੰ ਪੁੱਛਦੇ ਆ, how was your experience working in the movie? It was interesting. I actually quite enjoyed it. I actually more got involved also with the background stuff too, so it was actually learned a little bit of everything, acting and cameras and all of it. So it was kind of really neat. So in real life, are you a biker as well, or just for the movie? Well, I'm not a biker per se, but I've built bikes for probably 30 or 40 years, customizing and stuff like that. In the movie, my bike was the big orange bike, which is a V8 bike. It's got a Corvette motor in it, so it's a little bit different than the rest of them. And how was, when you were working with the Sikh Sardar bikers and the Gora bikers, so how was the compatibility? It was actually really interesting. I grew up in Campbell River, and I've said this before in a different interview, that there was actually lots of East Indian background up in our town, but never really got to know it growing up as a kid. But with the movie, I sat down with Michael and a few of the other ones and actually learned a lot about the culture. So the intermixing of the two, it was really neat. It actually was really a positive experience in that way. So it was fun. Yeah. Oh, no problem. Thank you. My experience in the movie, it was a little hard. I've never played a villain before, and at the time I found myself laughing a lot,
and the director's like, that's your character. You can laugh and make fun of it. I'm like, it was the first time I've ever been the villain with a smile, and in the poster I have a smile. How was your experience, working with Sikh bikers, Sardar bikers in the movie? It was beautiful. It was a beautiful experience. We actually got educated quite a bit on their culture while we were hanging out with them, because it was an intimate group. We ended up staying a lot in a big house together. I lived there, but I came every morning to get started with the whole crew. And in that time, we got to meet the characters and meet the people one-on-one and get to know them. And it was beautiful. I loved it. I would do it again. ਅਸੀਂ ਅਲੱਗ-ਅਲੱਗ ਜਿਸ ਫਿਲਮ ਦੇ ਕਿਰਦਾਰਾਂ ਨੂੰ ਇੱਥੇ ਮਿਲੇ ਤੇ ਅਸੀਂ ਬਹੁਤ ਸਾਰੇ ਲੋਕਾਂ ਨਾਲ ਗੱਲਬਾਤ ਕੀਤੀ। ਸਾਰਿਆਂ ਨੇ ਦੱਸਿਆ ਕਿ ਫਿਲਮ ਕਿਸ ਤਰ੍ਹਾਂ ਦੀ ਦਿਲਚਸਪ ਸੀ। ਖਾਸ ਕਰਕੇ ਇੱਥੇ ਜ਼ਿਕਰ ਕਰਦੇ ਹਾਂ ਜੀ ਗੋਰਾ ਬਾਈਕਰਸ ਤੇ ਸਰਦਾਰ ਬਾਈਕਰਸ ਦੇ ਬਾਰੇ। ਬੜਾ ਖੂਬਸੂਰਤ ਮਾਹੌਲ ਸੀ। ਦੋਨੇ ਕਲਚਰਸ ਜਦੋਂ ਆਪਸ ਦੇ ਵਿੱਚ ਦੇਖਦੇ ਆ ਬਾਈਕਸ ਚਲਾਉਂਦੇ ਬੜਾ ਵਧੀਆ ਲੱਗਿਆ ਤੇ ਇਸ ਦੇ ਨਾਲ ਜਿਹੜਾ ਇੱਕ ਸੁਨੇਹਾ ਇਸ ਫਿਲਮ ਦੇ ਵਿੱਚ ਦੱਸਿਆ ਜਾਂਦਾ ਉਹ ਬਿਲਕੁਲ ਅਹਿਮ ਸੀ। ਸੋ ਤੁਸੀਂ ਸਾਰੇ ਜ਼ਰੂਰ ਦੇਖੋ ਸਫਰਜ਼ਾਦੇ ਸਾਂਝਾ ਟੀਵੀ ਇਸ ਫਿਲਮ ਦਾ ਖਾਸ ਮੀਡੀਆ ਸਪਾਂਸਰ ਤੇ ਨਾਲ ਅਸੀਂ ਸਾਡੇ ਅਰਸ਼ ਬੱਟੂ ਜੀ ਨੂੰ ਵੀ ਕੰਗ੍ਰੈਚੁਲੇਟ ਕਰਦੇ ਹਾਂ। ਬਹੁਤ ਸੋਹਣਾ ਕੰਮ ਕੀਤਾ ਜੀ ਉਹਨਾਂ ਨੇ ਇਸ ਫਿਲਮ ਦੇ ਵਿੱਚ। ਮੈਨੂੰ ਦੇ ਇਜਾਜ਼ਤ ਲਵੀ ਪੰਨੂ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ।